नेचुरल चीजें किन्ने कारवाई पाई है कारवाई उन्हें पाई हुई की वीडियो पाई है ਉਦਾਂ ਤੇ ਮਾਂ ਵੀ ਨੂੰ ਐਕਸਰਸਾਈਜ਼ ਮੈਂ ਆਪਣੇ ਨਾਲ ਹੀ ਲਗਾਉਣੀ ਸੀ ਬਸ ਇੱਕ ਵਲੌਗ ਬਣਾਉਣ ਦਾ ਕਰਕੇ ਤੁਹਾਡੇ ਸਾਰਿਆਂ ਤੱਕ ਇਹ ਚੀਜ਼ ਪਹੁੰਚਾਉਣ ਦਾ ਕਰਕੇ ਇਹ ਦਿਨ ਹੋ ਗਿਆ ਬੀਕਾਸੋਲ ਦੇ ਕੈਪਸੂਲ ਖਾਈ ਜਾਂਦਾ ਖਾਣ ਕਿਹੜੀ ਖਲੋਣਿਆ ਦੱਸ ਮੈਨੂੰ ਜਵਾਬ ਦੇ ਚੀਜ਼ ਦਾ ਚੱਲ ਸਰਪੰਚਾ ਚੱਲ ਚੱਲ ਪੁੱਤ ਸ਼ਾਵਾ ਲਾਸਟ ਐਕਸਰਸਾਈਜ਼ ਤੇਰੀ ਪਿੰਨੀਆਂ ਦੀ ਇਹ ਗੱਲ ਹੈ ਪਾਣੀ ਵੱਧ ਪੀਣ ਦੇ ਚਾਹੀਦਾ ਵੈਰੀ ਗੁੱਡ ਨਾਲ ਦੂਣਾ ਖਰਚਾ ਹੋਊਗਾ ਬਾਡੀ ਬਿਲਡਰ ਵੀਰਾਂ ਦਾ ਕਿਉਂਕਿ ਬਹੁਤ ਜ਼ਿਆਦਾ ਖਰਚਾ ਆਉਂਦਾ ਡਾਈਟ ਤੇ पर मैं एक गल का जवाब दो सारे जने लीक कड़ा आया होना मैनू नहीं पता गुरु आ काम ना करया करो कई लोग ना गुरी भाव बाले लाई लग हों जिंडे किसी ने गोली चीज देती खान खा लेनी हां तेरा फिर मुंह निकल गया वा भाई वधिया गल है पानी वध पीण दिया चाहिए वेरी गुड गल पता की है हुण शेरे नूं कोई भी बंदा कोई कैप्सूल देंदा हुण इहनूं पूरा ना मेरे से ना 15-20 दिन हो गया बीकासोल दे कैप्सूल खाई जांदा खाण कि खलोंदा दस मैनूं जवाब दे चीज़ दा ठंडे हुंदे आ लो भी जिम आपां गए पहुंच SKS फिटनेस क्लब फॉर गर्ल्स एंड बॉयज वाओ इट्स वाओ आ जाओ फिर चपड़ा बाहर लाओ पहला इतने बूट वाले बंदे अंदर जाएंगे हाँ कर दे आ जा फिर गुरी उस्ताद हैं देसी 500 घट जूगा हौली हौली तेरा कितना आया 55 आया ना कोई नहीं बच जूगा हौली हौली फेवरेट जिम है मेरा फेवरेट कोशिश कराया करो कि जिहड़ा जिम अपने घर दे लागे उत्थे एक्सरसाइज लाने की कोशिश करो कि वधिया रहोगे नाले ते जिम टाइम सिर ला लोगे ते नाले तुसीं डाइट टाइम सिर खा लोगे जिम तो कब वेले होगे छेती घर जाओगे तो छेती डाइट खाओगे लो अभी करते हैं फिर आप सरपंच की एक्सरसाइज शुरू आप लावे शामा यदि करवाने शुरू चल चल बहना नहीं आ ਉਹ ਸਾਈਕਲ ਤੇ ਉਹ ਤਕੜਾ ਉਹ ਗੁਰੀਵੀਰ ਬਹਿ ਗਿਆ ਨਾ 5 ਮਿੰਟ ਤੂੰ ਸਾਈਕਲਿੰਗ ਕਰਨੀ ਠੀਕ ਆ ਓਕੇ ਗੁਰੀਵੀਰ ਤੁਸੀਂ 15 ਤੋਂ 20 ਮਿੰਟ ਕਰਨੀ ਜੀ ਠੀਕ ਆ ਠੀਕ ਆ ਤੁਹਾਡਾ ਸਰੀਰ ਆਪਾਂ ਘਟਾਉਣਾ ਵਾ ਮਾਂਵੀਰ ਦਾ ਆਪਾਂ ਵਧਾਉਣਾ ਵਾ ਤੂੰ ਸਪੰਜਾ ਸਿਰਫ 5 ਮਿੰਟ ਕਰਨੀ ਸਾਈਕਲਿੰਗ ਵਾਰਮ ਅਪ ਕਰਨਾ ਠੀਕ ਆ ਚਲੋ ਉਸਤਾਦ ਜੀ ਚਲੋ ਚਲੋ ਕਿੰਨਾ ਟਾਈਮ ਹੋ ਗਿਆ 5 ਮਿੰਟ ਤੋਂ ਦੱਲੇ ਕੰਚੀ ਲਾ ਕੇ ਖਾ ਮੜੀ ਜੀ ਇਹ ਕੋ ਆਇਆ ਜਿੱਦਾਂ ਹੋ ਗਿਆ ਜਿਹੜਾ ਪਾਰਟੀ ਨਹੀਂ ਹੋਣਾ ਸਾਡੀ जिम के नाल नाल फन भी करांगे क्योंकि साडा मेन मकसद है कि जिंदगी च इंजॉय करना नाल अपने शरीर का ध्यान रखना इन्ना भी सीरियस नहीं होना कि जिंदगी च इंजॉय करना ही भूल जाओ क्यों गुरी भा चलाया वो तो ही चलाओ फिर जो तुहाडे गुरी वीर 15 मिनट पूरे हो गए ना मैं आवाज मार दो आ जाओ थले तो आ जा लो अभी वार्म अप के तौर पर सरपंच के अपन लवेंगे पहले जो स्कैट बिना वेट तो क्योंकि मेरा मनना यह है कि मैं अपने हिसाब से शड्यूल तैयार किया कि पट लगाने सोमवार को क्योंकि जो शनिवार आता ना शनिवार पट्टा की वारी आँगी आप सारे पट्टों को भजते हैं कि स्टार्टिंग ही सोमवार पट लगा देने बाकी सारा हफ्ते ने एक्सरसाइज खुशी खुशी ला देने तीन सैट लाने पूरे दे ठीक है 15-20 रेपीटेशन ओके तो खिलौना नहीं है जो आ ला लेना 2 मिनट की तेरी रैसट होया करूगी ठीक है तू गेनिंग करनी है ता करके तेरी 2 मिनट की रैसट आ उदा 45 तो 1 मिनट की रैसट होंगी बहुत होंगी आ जो 15-20 रेपीटेशन लग गए और कितों तक जिम आ उधर जाके गेड़ा 2 कढ़ा कर नाले टाइम वेला कर घड़ी सामने लगी आ ठीक है ना बाकी यार हर एक का आपो अपना तरीका होंदा जिम लाउण दा एक्सरसाइज लाउण दा डाइट दा ते मैं जो उस तना भी जे को सिखिया वा जां मेरा खुद दा अपना जिहड़ा तजर्बा होया कि हाँ भी आह चीज़ करनी चाहिए इदां करनी चाहीदी आ क्योंकि वीरे ने दसिया चीज़ा सिखाइया ही उतों बाद भी हौली हौली चीज़ा दिमाग च आउंदे गईआं कि चलो इदां करके वेखदे इदां करके वेखदे आ उस हिसाब ना ही लगी रही वा तो हूँ शड्यूल चेंज किया वा माँ भीर के भी मैं खुद भी ट्राई कर लिया तो माँ भीर भी उस हिसाब ना करवा लिया वा तो मुख्य की गल है यार अपना शरीर घेंट बनना चाहिए वा गल भी चली यार तो बंदा फिट होना चाहिए वा भी सरपंच की पहली एक्सरसाइज आप शुरू करवा लगे हाँ तो एक चीज़ में जो नवे मुंडे एक्सरसाइज लाने दिमाग से पता सारे वीर के
ਇਹ ਨਹੀਂ ਵੇਖਣਾ ਕਿ ਕੌਣ ਲੱਗੇ ਵੇਟ ਭਾਰਾ ਲਾਉਣ ਡਿਆ ਜਾਂ ਕੌਣ ਕਿੱਦਾਂ ਲਾਉਣ ਡਿਆ ਵਾ, ਤੁਹਾਨੂੰ ਸਿਰਫ ਤੁਹਾਡੀ ਆਪਣੀ ਐਕਸਰਸਾਈਜ਼ ਦਾ ਮਤਲਬ ਚਾਹੀਦਾ ਆ। ਇਹਦੀ ਸਟਾਰਟਿੰਗ ਆ, ਸਟਰੈਂਥ ਹੌਲੀ ਹੌਲੀ ਵੱਧਦੀ ਹੁੰਦੀ ਆ, ਕਿ ਹਾਲ ਵੇਖ ਕੇ ਆਪਣਾ ਮਸਲ ਨੂੰ ਇੰਜਰੀ ਜਾਂ ਆਪਣਾ ਆਪਣਾ ਖਰਾਬ ਕਰਿਆ ਕਰੋ। ਚੱਲ ਸਰਪੰਚਾ ਕਰ ਸ਼ੁਰੂ, 8 ਤੋਂ 10 ਰੈਪ ਲਾਉਣੇ ਆ, ਹੱਥ ਹੱਥ ਛੱਡ ਦੇ ਇਹਨਾਂ ਤੋਂ, ਥੱਲੇ ਹੱਥ ਪਾ। ਹਾਂ ਓਕੇ ਆ, ਓਕੇ ਆ। ਹਾਂ ਹੌਲੀ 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 ਹੌਲੀ। ਹਾਂ ਓਕੇ ਆ। ਵੇਟ ਮੈਟਰ ਨਹੀਂ ਕਰਦਾ, ਮਸਲ 'ਤੇ ਹਿੱਟ ਹੋਣਾ ਚਾਹੀਦਾ ਵਾ, ਮਸਲ ਨੂੰ ਪਤਾ ਲੱਗੇ ਕਿ ਐਕਸਰਸਾਈਜ਼ ਲੱਗੀ ਆ। ਹੌਲੀ ਹੌਲੀ ਸਟਰੈਂਥ ਆਪਣੇ ਆਪ ਵੱਧ ਜਾਂਦੀ ਹੁੰਦੀ ਆ, ਅਤੇ ਸਰੀਰ ਆਪੇ ਸੋਹਣਾ ਬਣ ਜੂਗਾ। ਅਤੇ ਦੂਜੀ ਗੱਲ ਇਹ ਕਿ ਜਦੋਂ ਤੁਸੀਂ ਐਕਸਰਸਾਈਜ਼ ਲਾ ਲੈਂਦੇ ਜੇ, ਸੈੱਟ ਲਾ ਲੈਂਦੇ ਜੇ, ਅਤੇ ਉਦੋਂ ਇੱਕ ਥਾਂ ਖਲੋਣਾ ਨਹੀਂ ਆ। ਜਿੱਦਾਂ ਆਪਾਂ ਰੈਸਟ ਵੀ ਕਰਨੀ ਆ ਨਾ, ਜਿੱਦਾਂ ਹੁਣ ਕਿੱਡਾ ਲੰਮਾ ਜਿੰਮ ਬਣਿਆ ਵਾ, ਮੈਂ ਇਹਨੂੰ ਕਿਹਾ ਕਿ ਤੂੰ ਐਕਸਰਸਾਈਜ਼ ਲਾ ਲਈ ਆ, ਤੇਰੀ 1.5 ਤੋਂ 2 ਮਿੰਟ ਦੀ ਰੈਸਟ ਆ, ਕਿ ਤੂੰ ਉਨਾ ਚਿਰ ਉੱਥੇ ਤੁਰਦਾ ਫਿਰਦਾ ਰਹਿ, ਅਤੇ ਨਾਲੇ ਪਾਣੀ ਦੀ ਸਿਪ ਸਿਪ ਕਰਕੇ ਨਾ ਥੋੜ੍ਹਾ ਥੋੜ੍ਹਾ ਪਾਣੀ ਪੀਂਦੇ ਰਿਹਾ ਕਰੋ। ਜ਼ਰੂਰੀ ਚੀਜ਼ਾਂ ਵੈ ਨਿੱਘੀਆਂ ਨਿੱਘੀਆਂ ਕੋਈ ਨਹੀਂ ਦੱਸਦਾ ਹੁੰਦਾ, ਜੇ ਕੋਈ ਦੱਸੂਗਾ ਵੀ ਤਾਂ ਉਹਦੇ ਪੈਸੇ ਲਊਗਾ ਅਗਲਾ, ਕਿਉਂਕਿ ਬਹੁਤ ਮਿਹਨਤ ਕੀਤੀ ਹੁੰਦੀ ਆ ਉਹਨਾਂ ਨੇ, ਜਿਨ੍ਹਾਂ ਨੇ ਤੁਹਾਡੇ ਕੋਲ ਮਤਲਬ ਕਿ ਡਾਇਟ ਦੇ ਪੈਸੇ ਲੈਂਦੇ ਕਿ ਅਸੀਂ ਤੁਹਾਨੂੰ ਡਾਇਟ ਦੱਸਣ ਦੇ, ਸਾਨੂੰ ਪੇ ਕਰੋਗੇ ਫਿਰ ਤੁਹਾਨੂੰ ਦੱਸਣਾ ਵਾ। ਫ੍ਰੀ 'ਚ ਕੋਈ ਨਹੀਂ ਦੱਸਦਾ ਹੁੰਦਾ, ਕਿਉਂਕਿ ਅਗਲਿਆਂ ਦੀ ਮਿਹਨਤ ਆ, ਅਗਲੇ ਲੈਣਗੇ ਵੀ। ਅਤੇ ਮੈਂ ਤੁਹਾਨੂੰ ਨਿੱਕੀ ਨਿੱਕੀ ਗੱਲਾਂ ਵਾ, ਮੈਨੂੰ ਵੀ ਬਾਹਲੀ ਕੋਈ ਨੌਲੇਜ ਨਹੀਂ ਹੈਗੀ, ਜਿੰਨੀ ਕੁ ਮੈਂ ਹੈਗੀ, ਜਿੰਨਾ ਕੁ ਮੇਰਾ ਸਰੀਰ ਬਣਿਆ ਜਾਂ ਜਿੰਨੀ ਕੁ ਮੈਨੂੰ ਸਤਨਾਮ ਵੀਰ ਨੇ ਨੌਲੇਜ ਦਿੱਤੀ ਸੀ, ਜਿੰਨੀ ਕੁ ਮੈਨੂੰ ਨੌਲੇਜ ਆ, ਜਿੰਨਾ ਕੁਛ ਮੈਨੂੰ ਪਤਾ, ਜਿਹੜੇ ਹਿਸਾਬ ਨਾਲ ਮੇਰਾ ਸਰੀਰ ਬਣਿਆ, ਮੈਂ ਉਹ ਤੁਹਾਡੇ ਸਾਰਿਆਂ ਨਾਲ ਉਹ ਚੀਜ਼ਾਂ ਸ਼ੇਅਰ ਕਰਦਾ ਰਹੂੰਗਾ, ਅਤੇ ਜੁੜੇ ਰਹੋ ਸਾਡੇ ਨਾਲ ਤੁਸੀਂ। ਅਤੇ ਬਾਕੀ ਤੁਹਾਨੂੰ ਮਾਂ ਵੀਰ ਦਾ ਜੋ ਰਿਜ਼ਲਟ ਮਿਲਿਆ, ਤੁਹਾਨੂੰ ਖੁਦ ਪਤਾ ਲੱਗ ਜਾਣਾ। ਅਤੇ ਨਵੇਂ ਮੁੰਡਿਆਂ ਲਈ, ਜਿਹੜੇ ਨਵੇਂ ਜਿੰਮ ਸ਼ੁਰੂ ਕਰਦੇ, ਉਹਨਾਂ ਵਾਸਤੇ ਇਹ ਚੀਜ਼ਾਂ ਬਹੁਤ ਜ਼ਰੂਰੀ ਆ। 8 ਤੋਂ 10 ਰੈਪ ਲਾਉਣੇ ਆ, ਠੀਕ ਆ, ਤੇਰੀ ਸਟਾਰਟਿੰਗ ਆ ਹਜੇ, ਆਪਾਂ 3 ਸੈੱਟ ਲਾਵਾਂਗੇ ਅਤੇ ਇੱਕ ਐਕਸਰਸਾਈਜ਼ ਦੇ, ਟੋਟਲ ਤੇਰੀਆਂ 5 ਐਕਸਰਸਾਈਜ਼ਾਂ ਹੋਣਗੀਆਂ, ਠੀਕ ਆ। ਓਕੇ ਆ, ਪੂਰਾ ਤੇਰੀ ਮਸਲ ਵੱਲ ਤੇਰਾ ਧਿਆਨ ਹੋਣਾ ਚਾਹੀਦਾ, ਜਿਹੜਾ ਤੂੰ ਮਸਲ ਲਾਉਣ ਡਿਆ ਵਾ, ਦਿਮਾਗ 'ਚ ਵੀ ਤੇਰੇ ਉਹ ਚੀਜ਼ ਹੋਣੀ ਚਾਹੀਦੀ ਕਿ ਮੈਂ ਆਹ ਮਸਲ ਲਾਉਣ ਡਿਆ, ਤਾਂ ਹੀ ਤੇਰਾ ਫੋਨ ਮੈਂ ਸਾਈਡ 'ਤੇ ਰਖਾਇਆ ਵਾ। ਕੋਸ਼ਿਸ਼ ਕਰਿਆ ਕਰੋ ਕਿ ਸਾਰੇ ਆਪਣੇ ਫੋਨ ਸਾਈਡ 'ਤੇ ਰੱਖ ਕੇ ਘੰਟਾ ਜਾਂ 1.5 ਘੰਟਾ ਜਾਂ 45 ਮਿੰਟ ਜਿੰਨੀ ਆਪਾਂ ਐਕਸਰਸਾਈਜ਼ ਕਰਨੀ ਆ, ਅਤੇ ਆਪਣਾ ਉਹ ਮਸਲ 'ਤੇ ਫੋਕਸ ਹੋਣਾ ਚਾਹੀਦਾ ਜਿਹੜੇ ਮਸਲ ਆਪਾਂ ਲਾਉਣਾ ਅੱਜ। ਇੱਕ ਸਾਰਿਆਂ ਨੂੰ ਤੁਹਾਨੂੰ ਜ਼ਰੂਰੀ ਗੱਲ ਦੱਸਦਾ ਵਾਂ ਕਿ ਜਦੋਂ ਵੀ ਤੁਸੀਂ ਜਿੰਮ ਦੇ ਵਿੱਚ ਆਉਂਦੇ ਜੀ, ਤੁਹਾਨੂੰ ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਪਰ ਕਿਸੇ ਵੀ ਟ੍ਰੇਨਰ ਕੋਲ ਜਾਂ ਕਿਸੇ ਵੀ, ਜਿੱਦਾਂ ਆਪਾਂ ਕਹੀ ਦੇਣਾ ਕਿ ਆਪਾਂ ਇੱਕ ਟ੍ਰੇਨਰ ਕੋਲ ਆਪਾਂ ਚੀਜ਼ ਲੈਣ ਡੇ, ਆਪਾਂ ਸੋਚਦੇ ਕਿ ਇਸ ਟ੍ਰੇਨਰ ਕੋਲ ਵੀ ਪੁੱਛ ਲਈਏ, ਦੂਜੇ ਕੋਲ ਵੀ ਪੁੱਛ ਲਈਏ, ਕਿ ਜਿਹੜੇ ਵੀ ਟ੍ਰੇਨਰ ਕੋਲ ਤੁਸੀਂ ਗਾਈਡਨੈਂਸ ਲੈਣੀ ਆ, ਇੱਕ ਟ੍ਰੇਨਰ ਚੁਣ ਲਓ ਕਿ ਇਹਦੇ ਕੋਲੋਂ ਹੀ ਲੈਣੀ ਆ। ਕੀ ਕਰਦੇ ਮੁੰਡੇ, ਨਵੇਂ ਮੁੰਡੇ, ਕਿ ਇੱਕ ਟ੍ਰੇਨਰ ਕੋਲ ਅੱਜ ਪੁੱਛ ਕੇ ਕੋਈ ਚੀਜ਼ ਖਾ ਲਈ, ਕੋਈ ਸਪਲੀਮੈਂਟ ਖਾ ਲਿਆ, 5-7 ਦਿਨ ਲੰਘਣੇ ਆ, ਫਿਰ ਦੂਜੇ ਟ੍ਰੇਨਰ ਕੋਲ ਪੁੱਛ ਕੇ ਖਾ ਲੈਣਾ ਵਾ। ਉਹਨੂੰ ਇਹ ਦੱਸਣਾ ਹੀ ਨਹੀਂ ਆ ਕਿ ਅਸੀਂ ਪਹਿਲੇ ਟ੍ਰੇਨਰ ਕੋਲ ਕੀ ਚੀਜ਼ ਲਈ ਸੀ, ਉਹਨੇ ਕਹਿਣਾ ਅਸੀਂ ਤਾਂ ਕੁਛ ਖਾਧਾ ਹੀ ਨਹੀਂ ਆ। ਇਹ ਆਪਣੀਆਂ ਨਿੱਕੀਆਂ ਨਿੱਕੀਆਂ ਗਲਤੀਆਂ ਹੁੰਦੀਆਂ ਵਾ, ਕਿ ਟ੍ਰੇਨਰ ਇੱਕੋ ਹੀ ਹਾਇਰ ਕਰੋ, ਇੱਕੇ ਕੋਲ ਪੁੱਛੋ ਸਾਰਾ ਕੁਛ, ਉਹਨੂੰ ਹੀ ਆਪਣਾ ਸਭ ਕੁਛ ਮੰਨੋ ਕਿ ਤੂੰ ਹੀ ਮੇਰਾ ਗੁਰੂ ਆ, ਤੂੰ ਹੀ ਮੈਨੂੰ ਦੱਸਣਾ ਵਾ, ਇਹ ਯਕੀਨ ਕਰਨਾ ਵਾ ਕਿ ਚੱਜ ਦੇ ਬੰਦੇ 'ਤੇ, ਇੱਕ ਬੰਦੇ 'ਤੇ ਕਰੋ, ਠੀਕ ਆ। ਅਤੇ ਇਹ ਨਹੀਂ ਕਿ ਕਿਸੇ ਟ੍ਰੇਨਰ ਕੋਈ ਗੋਲੀ ਲੈ ਕੇ ਖਾ ਲਈ, ਕਿਸੇ ਬੰਦੇ ਕੋਈ ਗੋਲੀ ਖਾ ਲਈ, ਮੈਂ ਤੁਹਾਨੂੰ ਕੁਛ ਦੱਸਿਆ ਤੁਸੀਂ ਮੇਰੇ ਕੋਲ ਵੀ ਲੈ ਕੇ ਖਾ ਲਈ, ਫਿਰ ਤੁਹਾਨੂੰ ਤੁਹਾਡੇ ਪਿੰਡ ਤੁਸੀਂ ਜਾਂਦੇ, ਆਪਣੇ ਸ਼ਹਿਰ ਜਾਂਦੇ, ਉੱਥੋਂ ਤੁਸੀਂ ਜਿੰਮ ਦੇ ਵਿੱਚੋਂ ਤੁਸੀਂ ਕਿਸੇ ਕੋਲ ਹੋਰ ਕੋਈ ਚੀਜ਼ ਲੈ ਕੇ ਖਾ ਲਈ, ਆਪਾਂ ਦੱਸਦੇ ਹਾਂ ਨਹੀਂ, ਬਾਅਦ ਵਿੱਚ ਆਪਾਂ ਨੇ ਆਪਣਾ ਸਰੀਰ ਨਹੀਂ ਬਣਦਾ। ਇਹ ਨਿੱਕੀਆਂ ਨਿੱਕੀਆਂ ਗੱਲਾਂ ਦੀ ਇਹਨਾਂ ਦਾ ਧਿਆਨ ਰੱਖਿਆ ਕਰੋ। ਆ ਜਾ ਬਹੂ, ਵੱਧ ਤੋਂ ਵੱਧ 1.5 ਜਾਂ 2 ਮਿੰਟ ਦੀ ਰੈਸਟ, ਆ ਜਾ ਮੇਰਾ ਬਹੂ, ਆ ਜਾ ਆ ਜਾ, ਤਗੜਾ ਹੌਸਲਾ ਨਹੀਂ ਛੱਡਣਾ ਬਹੂ, ਇਹ ਮਿਹਨਤ ਆ, ਇਹ ਭਗਤੀ ਵਾਲਾ ਕੰਮ ਆ, ਹੌਲੀ ਹੌਲੀ ਸਰੀਰ ਬਣਨਾ ਵਾ, ਇੱਕ 10 ਦਿਨਾਂ 'ਚ ਬਣ ਨਹੀਂ ਜਾਣਾ। ਚੱਲ ਚੱਲ, ਹੋਰ ਸਾਗਰ ਵੀਰ ਕੀ ਹਾਲ ਆ, ਲੇਟ ਹੋ ਗਏ ਤੁਸੀਂ। ਚੱਲ ਮਹਾਂਵੀਰ, ਦੂਸਰਾ ਸੈੱਟ ਮਹਾਂਵੀਰ ਦਾ, ਇਹ ਆ ਪਹਿਲਾਂ ਆਪਾਂ ਪੈਰ ਅੰਦਰ ਕਰਕੇ ਲਗਾਈ ਇਹਨੂੰ, ਪਹਿਲਾ ਸੈੱਟ, ਦੂਜਾ ਸੈੱਟ ਆਹ ਵਾਲਾ, ਹਾਂ ਕ੍ਰੋਸ ਵਾਲਾ। ਇਹ ਆਪਣਾ ਭਰਾ ਆ ਸਾਗਰ, ਅਤੇ ਮੈਂ ਤਾਂ ਆਪ ਇਹਦੇ ਕੋਲੋਂ ਐਕਸਰਸਾਈਜ਼ ਲਾ ਲਈਦੀ ਆ, ਕਿਉਂਕਿ ਮੈਂ ਸਾਗਰ ਅੱਗੇ ਦੱਸਣਾ ਸਾਰਿਆਂ ਨੂੰ ਕਿ ਮੈਂ ਕਿਹਾ ਇਹ ਚੀਜ਼ ਮੈਟਰ ਨਹੀਂ ਕਰਦੀ ਕਿ ਬੰਦੇ ਦਾ ਸਰੀਰ ਕਿੰਨਾ ਤਗੜਾ ਜਾਂ ਬੰਦਾ ਕਿੱਦਾਂ ਦਾ, ਬੰਦੇ ਨੂੰ ਨੌਲੇਜ ਕਿੰਨੀ ਆ, ਇਹ ਮੈਟਰ ਕਰਦਾ। ਜਿਹੜਾ ਸਾਡੇ ਜਨਿਆਲੇ ਜਿੰਮ ਆ, ਮੈਂ ਜਦੋਂ ਇਹ ਵੀਰ ਕੋਲ ਆਉਂਦਾ ਵਾਂ, ਆਪਣੇ ਇੱਥੋਂ ਚੰਡੀਗੜ੍ਹ ਇੱਥੇ ਆਉਂਦਾ ਵਾਂ, ਅਤੇ ਮੈਂ ਇਸ ਵੀਰ ਕੋਲ ਐਕਸਰਸਾਈਜ਼ ਲਾਉਂਦਾ ਵਾਂ, ਇਹ ਮੈਟਰ ਨਹੀਂ ਕਰਦਾ ਕਿ ਇਹਦਾ ਸਰੀਰ ਕਿੱਦਾਂ ਦਾ, ਇਹ ਮੈਟਰ ਕਰਦਾ ਕਿ ਇਹਨੂੰ ਨੌਲੇਜ ਕਿੰਨੀ ਆ, ਐਕਸਰਸਾਈਜ਼ ਲਗਾਉਂਦਾ ਕਿੱਦਾਂ ਦੀ ਆ, ਠੀਕ ਹੈ ਨਾ। ਹੋਰ ਡਾਰਲਿੰਗ, ਇਹ ਲਾਉਣੇ ਠੀਕ ਹੈ, ਚਾਰ ਸੈੱਟ ਜਾ, ਤੁਰ ਫਿਰ ਕੇ ਆ ਮੇਰਾ ਬਬੂਤਰ। ਮੈਂ ਖਲੋਣਾ ਨਹੀਂ ਆ, ਪਾਣੀ ਵਾਲਾ ਸ਼ੇਕਰ ਫੜ ਲਾ ਅਤੇ ਸਿਪ ਸਿਪ ਕਰਕੇ ਪੀ ਜਾ, ਦੰਦ ਨਹੀਂ ਕੱਢਣੇ, ਫੋਨ ਤੇਰਾ ਤਾਂ ਹੀ ਰਖਾਇਆ ਵਾ, ਐਕਸਰਸਾਈਜ਼ ਤੋਂ ਬਾਅਦ ਜਿੰਨੇ ਮਰਜ਼ੀ ਦੰਦ ਕੱਢੀ ਜਾਈ, ਠੀਕ ਹੈ। ਚੱਲ ਹਾਂਜੀ ਉਸਤਾਦ ਜੀ, ਤੁਹਾਡੇ 15 ਮਿੰਟ ਤੋਂ ਵੱਧ ਹੋ ਗਏ ਆ, ਤੁਸੀਂ ਸਿਰਠਾਂ ਕਰਕੇ ਨੱਪੀ ਕਿੱਲੀ ਆਉਂਦੇ ਜੇ, ਦੇਖੋ ਟਾਈਮ ਕਿੰਨਾ ਹੋ ਗਿਆ, 55 ਤੇ ਲੱਗਿਆ ਸੀ, 55 ਤੇ ਲੱਗੇ ਸੀ ਅਤੇ ਟਾਈਮ ਹੋ ਗਿਆ ਜੇ, ਤੁਸੀਂ ਵੱਧ ਲਾ ਤਾ 5 ਮਿੰਟ, ਆ ਜਾਓ ਬਹੁਤ ਆ, ਟ੍ਰੈਡਮਿਲ 'ਤੇ ਆ ਜਾਓ, 15 ਮਿੰਟ ਤੁਸੀਂ ਟ੍ਰੈਡਮਿਲ ਕਰਨੀ ਹੁਣ, ਉੱਦਾਂ ਤਾਂ ਮਾਂ ਵੀਰ ਨੂੰ ਐਕਸਰਸਾਈਜ਼ ਮੈਂ ਆਪਣੇ ਨਾਲ ਹੀ ਲਗਾਉਣੀ ਸੀ, ਬਸ ਇੱਕ ਵਲੋਗ ਬਣਾਉਣ ਦਾ ਕਰਕੇ, ਤੁਹਾਡੇ ਸਾਰਿਆਂ ਤੱਕ ਇਹ ਚੀਜ਼ ਪਹੁੰਚਾਉਣ ਦਾ ਕਰਕੇ ਮੈਂ
ਇਹਨੂੰ ਇਕੱਲੇ ਨੂੰ ਐਕਸਰਸਾਈਜ਼ ਲਵਾਉਣ ਡਿਆ ਕਿ ਚਲੋ ਇੱਕ ਨਾਲੇ ਵਲੌਗ ਬਣ ਜੂਗਾ। ਆਵੇ ਮਸਲ ਮੁਸਲ ਜਿਹੜੇ ਤਾਂ ਨਿਕਲਣੇ ਸ਼ੁਰੂ ਹੋ ਗਏ, ਸਿਰਫ ਅਜੇ ਡੇਢ ਹਫ਼ਤਾ ਐਕਸਰਸਾਈਜ਼ ਲਵਾਈ ਇਹਨੂੰ ਮੈਂ ਆਪਣੇ ਇੱਥੇ। ਬਾਬਾ ਸੁੱਖ ਰੱਖੇ, ਛੇਤੀ ਇਹਦੀ ਗੇਨਿੰਗ ਹੋਊਗਾ ਕਿਉਂਕਿ ਡਾਇਟ ਵੀ ਮੈਟਰ ਕਰਦੀ ਹੈ, ਐਕਸਰਸਾਈਜ਼ ਵੀ ਮੈਟਰ ਕਰਦੀ ਆ। ਅਤੇ ਇੱਕ ਸਾਰ ਨਾਲੋਂ ਜਿਹੜੀ ਵਧੀਆ ਚੀਜ਼ ਮੈਂ ਕਿਸੇ ਕੋਲੋਂ ਸਿੱਖੀ ਸੀ ਕਿ ਹੁੰਦਾ ਆਪਣਾ ਨੂੰ ਕਹਿੰਦੇ ਆਪਾਂ ਡਿਸਿਪਲਨ, ਡਿਸਿਪਲਨ ਬਹੁਤ ਜ਼ਰੂਰੀ ਹੈ ਜਿੰਮ ਦੇ ਵਿੱਚ। ਆਪਾਂ ਮਤਲਬ ਕਿ ਸਾਗਰ ਵੀਰ ਆਪਾਂ ਗੱਲਾਂ ਬਾਤਾਂ ਹਾਸਾ ਮਜ਼ਾਕ ਆਪਾਂ ਜਿੰਮ ਤੋਂ ਬਾਹਰ ਵੀ ਕਰ ਲਵਾਂਗੇ, ਸਿਰਫ ਇੱਕ ਘੰਟਾ ਆਪਣੀ ਬੋਡੀ ਨੂੰ ਦੇ ਦਿਓ, ਬਹੁਤ ਜ਼ਰੂਰੀ ਆਪਣੇ ਵਾਸਤੇ ਕਿਉਂਕਿ ਸਰੀਰ 'ਚ ਆਪਣਾ ਸਹੀ ਆ ਅਤੇ ਸਭ ਕੁਝ ਸਹੀ ਆ, ਠੀਕ ਆ। ਅਤੇ ਇੱਕ ਘੰਟਾ ਆਪਣੇ ਵਾਸਤੇ ਜ਼ਰੂਰ ਕੱਢਿਆ ਕਰੋ, ਸਾਰੀ ਉਮਰ ਇਹ ਚੀਜ਼ ਤੁਹਾਡੇ ਕੰਮ ਆਉਣੀ ਹੈ। ਲਓ ਉਸਤਾਦ ਜੀ, ਤੁਸੀਂ ਰਨਿੰਗ ਕਰਨੀ ਹੈ ਨਾ, ਜਿੱਦਾਂ 3 ਮਿੰਟ ਸਪੀਡ ਕਰਕੇ, ਫਿਰ 1 ਮਿੰਟ ਫਿਰ ਵਾਕਿੰਗ ਕਰਨੀ ਆ, ਫਿਰ 3 ਮਿੰਟ ਥੋੜ੍ਹੀ ਸਪੀਡ ਕਰਕੇ ਫਿਰ ਵਾਕਿੰਗ ਕਰਨੀ ਆ। ਮਤਲਬ ਕਿ ਇੱਕੇ ਸਪੀਡ 'ਤੇ ਨਹੀਂ ਭੱਜਣਾ, ਜੇ 15 ਮਿੰਟ ਰਨਿੰਗ ਕਰਨੀ ਨੇ ਇੱਕੇ ਸਪੀਡ 'ਤੇ ਨਹੀਂ ਕਰਨੀ। ਜਿੱਦਾਂ 2.5-3 ਮਿੰਟ ਕਰਕੇ ਨਾ, ਜਿੱਦਾਂ ਸਪੀਡ ਕਰਕੇ, ਜਿੱਦਾਂ ਸਿਰਫ ਸਪਰਿੰਟ ਲਾਈ ਦੀ ਉੰਨੀ ਫਾਸਟ ਬਣੀ, ਨੋਰਮਲ ਜੀ ਫਾਸਟ, ਜਿੱਦਾਂ 7-8-10 ਦੀ ਸਪੀਡ ਕਰਕੇ ਫਿਰ 4 ਕੁ ਦੀ ਕਰਕੇ ਫਿਰ ਵਾਕਿੰਗ ਕਰਕੇ, ਕਿੱਦਾਂ ਵੇਖੀ ਸਰੀਰ ਕਿੱਦਾਂ ਨਾ ਘਟੂਗਾ। ਮੈਂ ਅੱਗੇ ਕਹਿਣ ਡਿਆ ਸਾਗਰ ਵੀ, ਮੈਂ ਦੱਸਣ ਡਿਆ ਸਾਰਿਆਂ ਨੂੰ, ਮੈਂ ਕਿਹਾ ਵੇਟ ਮੈਟਰ ਨਹੀਂ ਕਰਦਾ ਕਿ ਤੁਸੀਂ ਜ਼ਿਆਦਾ ਵੇਟ ਲਾਉਂਦੇ, ਜੇ ਮਸਲ 'ਤੇ ਜ਼ੋਰ ਪੈਣਾ ਚਾਹੀਦਾ। ਅਤੇ ਆਪਾਂ ਕਈ ਵਾਰ ਕੀ ਕਹਿੰਦੇ ਕਿ ਯਾਰ ਲਾਗੇ ਵਾਲਾ ਬੰਦਾ ਜ਼ਿਆਦਾ ਵੇਟ ਲਾਉਣ ਡਿਆ, ਅਸੀਂ ਵੱਧ ਚੁੱਕੀ, ਵੱਧ ਜੋ ਕਿ ਮਸਲ 'ਤੇ ਜ਼ੋਰ ਹੀ ਨਾ ਪਿਆ ਤਾਂ ਉਹਦਾ ਕੋਈ ਫਾਇਦਾ ਨਹੀਂ। ਲਵਾਇਓ ਸਾਗਰ ਵੀਰ ਮਾੜਾ ਜਿਹਾ, ਤੁਸੀਂ ਕਰ ਸਟਾਰਟ ਸਰਪੰਚ, ਬਿਲਕੁਲ ਸਲੋ, ਹਾਂ ਉੱਤਿਆ ਕੇ ਹੋਲਡ ਕਰਨਾ, ਠੀਕ ਆ। ਦੰਦ ਨਾ ਕੱਢ, ਮੈਂ ਤੇਰੇ ਦੰਦ ਤੋੜ ਦੇਣਾ, ਤੁਹਾਨੂੰ ਦੱਸਾਂ ਮੈਂ ਤੁਹਾਨੂੰ ਪਹਿਲਾਂ, ਮੈਂ ਕਿਹਾ ਸੀਰ ਸੂ ਕੇ ਲਾਉਣੀ ਐਕਸਰ ਹੀ ਤਾਂ ਬਾਹਰ ਚੱਲ ਜਾ, ਹੱਸਣਾ ਨਹੀਂ, ਬਿਲਕੁਲ ਸੀਰੀਅਸ ਹੋ ਗਿਆ ਐਕਸਰ ਹੀ ਲਾ, ਕੋਈ ਮਜ਼ਾਕ ਥੋੜ੍ਹੀ ਹੋਣ ਡਿਆ, ਇੱਥੇ ਆਪਾਂ ਹਾਸਾ ਮਜ਼ਾਕ ਵਾਲੇ ਵਲੌਗ ਹੋਰ ਵੀ ਬਥੇਰੇ ਬਣਾਉਂਦੇ ਹਾਂ, ਜਿੰਮ ਦਾ ਵਲੌਗ ਹੈ, ਸੀਰੀਅਸ ਹੋ ਗਿਆ ਐਕਸਰ ਲਾਉਣੀ, ਠੀਕ ਹੈ ਨਾ। ਪੋਜੀਸ਼ਨ ਸਹੀ ਕਰਾ ਦਿਓ ਸਾਗਰ ਵੀਰੇ ਦੀ, ਪੈਰ ਸਹੀ ਕਰਾ ਦਿਓ, ਹਲੇ ਬਿਲਕੁਲ ਲਾਈਟ ਵੇਟ ਹੈ, ਤਾਂ ਕਰਕੇ ਬੈਲਟ ਨਹੀਂ ਲਵਾਈ, ਨਹੀਂ ਤਾਂ ਬੈਲਟ ਜ਼ਰੂਰੀ ਹੁੰਦੀ ਆ। ਹੱਸਣਾ ਮੈਂ ਵੀ ਤੈਨੂੰ ਅੱਗੇ ਵੀ ਕਿਹਾ, ਪੂ ਸੀਰੀਅਸ ਹੋ ਗਏ, ਜੇ ਲਾਏਗਾ ਤਾਂ ਫਿਰ ਹੀ ਸਰੀਰ ਬੰਨਾ ਵਾ, ਦੰਦ ਕੱਢਣੇ ਘਰ ਜਾਏ ਕੱਢ ਲਿਆ ਕਰ, ਫਿਰ ਉੱਥੇ ਨਹੀਂ ਲੈ ਕੇ ਆਉਂਦੇ ਤੈਨੂੰ ਨਾਲ। ਚੱਲ ਧਿਆਨ ਸਾਹਮਣੇ, ਧਿਆਨ ਸਿੱਧਾ, ਇਹ ਤੀਜੀ ਐਕਸਰਸਾਈਜ਼ ਹੈ ਸਾਗਰ ਵੀਰ ਕੀ, ਚੌਥੀ ਵਾਲਾ ਹੈ, ਤੀਜੀ ਆ ਉਹਦੀ, ਆਪਾਂ ਜਿਹੜੇ ਉਹ ਲਾਈ ਸੀ ਐਕਸਰਸਾਈਜ਼, ਉਹ ਇੱਕੇ ਜੀ 2 ਸੈੱਟ ਲਾਏ, ਹੈ ਨਾ, ਉਹ ਇੱਕ ਹੀ ਮੰਨਾਂਗੇ ਐਕਸਰਸਾਈਜ਼। ਉਹ ਤੂੰ ਮੈਂ ਵੀਰੇ ਇਹ ਨਹੀਂ ਵੇਖਣਾ ਕਿ ਕੋਈ ਕੀ ਕਰਨ ਡਿਆ ਲਾਗੇ, ਕੋਈ ਕਿੱਦਾਂ ਵਾ, ਕੋਈ ਕਿੱਦਾਂ ਐਕਸਰਸਾਈਜ਼ ਲਾਉਣ ਡਿਆ, ਤੂੰ ਆਪਣੇ ਮਸਲ ਵੱਲ ਧਿਆਨ ਦੇਣਾ, ਕਿ ਜਿੱਥੇ ਤੱਕ ਤੇਰੇ ਜ਼ੋਰ ਪੈਂਦਾ। ਇਹ ਵੀ ਕੋਸ਼ਿਸ਼ ਕਰਨੀ ਕਿ ਲੱਕ 'ਤੇ ਜ਼ੋਰ ਨਾ ਆਵੇ, ਤੇਰੀ ਬੈਲਟ ਨਹੀਂ ਲਵਾਈ ਅੱਜ, ਜਦੋਂ ਤੁਹਾਨੂੰ ਲੱਗਾ ਕਿ ਜੋ ਲੱਕ 'ਤੇ ਜ਼ੋਰ ਆਇਆ, ਸਮਝ ਲਾ ਤੇਰੀ ਐਕਸਰਸਾਈਜ਼ ਗਲਤ ਲੱਗਣ ਡਈ ਆ, ਇਹ ਚੀਜ਼ ਤੂੰ ਦਿਮਾਗ 'ਚ ਪਾ ਲਾ, ਠੀਕ ਹੈ ਨਾ। ਇਹ ਸਹੀ ਐਕਸਰਸਾਈਜ਼ ਲਾਂਗੇ, ਲੱਕ 'ਤੇ ਜ਼ੋਰ ਪੈਣਾ ਨਹੀਂ, ਓਕੇ ਆ। ਮੈਂ ਸਰਪੰਚਾ ਤੈਨੂੰ ਹੱਸਣ ਤੋਂ ਪਤਾ ਕਿਉਂ ਰੋਕਦਾ, ਹੱਸ ਤੇ ਆਪਾਂ ਸਾਰਾ ਦਿਨ ਘਰ ਵੀ ਲੈਂਦੇ ਹਾਂ, ਜਿੰਮ 'ਚ ਆ ਕੇ ਥੋੜ੍ਹੀ ਹੜਿੱਚਾਂ ਵੱਢਣੀਆਂ ਵਾ, ਫੋਨ ਵੀ ਘਰ ਚਲਾ ਲਾਂਗੇ, ਗੱਲਾਂ ਵੀ ਬਾਹਰ ਕਰ ਲਾਂਗੇ, ਇੱਥੇ ਸਿਰਫ ਐਕਸਰਸਾਈਜ਼, ਸਿਰਫ 1 ਘੰਟਾ ਆਪਾਂ ਕੱਢਣਾ ਹੁੰਦਾ, ਠੀਕ ਆ। ਹੱਸਣਾ ਨਹੀਂ ਮੇਰਾ ਪੂ, ਸੀਰੀਅਸ ਹੋ ਗਿਆ ਲਾਲਾ, ਹਾਂ 20 ਮਿੰਟ ਕਰਕੇ ਪੂਰੇ, ਉੱਦਾਂ ਲਾਈ ਨਾ ਜਿੱਦਾਂ ਮੈਂ ਤੁਹਾਨੂੰ ਕਹੀ, ਸਲੋ ਫਾਸਟ, ਸਲੋ ਫਾਸਟ ਆ ਜਾਓ, ਐਂ ਪੂਰਾ ਮੁੜਕਾ ਨਿਕਲ ਰਿਹਾ, ਇਹੋ ਚੀਜ਼ ਚਾਹੀਦੀ ਹੈ ਬਸ, ਆਹ ਲਾਓ 10 ਮਿੰਟ, ਆਹ ਬਹੁਤ ਘੈਂਟ ਚੀਜ਼ ਆ, ਹਾਂ ਮਤਲਬ ਕਿ 2-3 ਮਿੰਟ ਦੀ ਰੈਸਟ ਕਰਕੇ ਪਾਣੀ ਪੂਣੀ ਥੋੜ੍ਹਾ ਬਹੁਤਾ ਪੀ ਕੇ ਨਾ, ਸਿਪ ਸਿਪ ਕਰਕੇ ਪਾਣੀ ਪੀਓ, 2-3 ਮਿੰਟ ਦੀ ਰੈਸਟ ਕਰਕੇ ਫਿਰ ਉਹ ਸ਼ੁਰੂ ਕਰ ਦਿਓ, ਠੀਕ ਆ। ਬਾਕੀ ਜਿਹੜੀ ਦੂਜੀ ਐਕਸਰਸਾਈਜ਼ ਨਾ, ਆਪਾਂ ਸਟਰੈਂਥ ਵਾਲੀ, ਆਪਾਂ ਵੇਟ ਆਪਾਂ ਸ਼ਾਮਣ ਲਾਉਣਾ ਵਾ, ਸਿਰਫ ਹੁਣ ਤੁਸੀਂ ਕਾਰਡੀਓ ਕਰਨੀ ਆਪਣੀ 40-50 ਮਿੰਟ, ਸਰੀਰ ਕਿਉਂ ਨਾ ਘਟੂਗਾ। ਅਸੀਂ ਨਹੀਂ ਜਾਣਦੇ ਉਨਰ ਸਾਹਿਬ ਕੀ ਹਾਲ ਚਾਲ ਜੀ, ਕੀ ਹਾਲ ਜੀ, ਇਹ ਆਪਣੇ ਉਨਰ ਸਾਹਿਬ ਜਿੰਮ ਦੇ, 6.5 ਫੁੱਟ ਹਾਈਟ ਆ ਸੁੱਖ ਨਾਲ, ਹੈਂ ਆਹ ਦੱਸੀ ਸਾਗਰ ਵੀਰ, ਇੱਕ ਇੱਕ ਸੈੱਟ ਲਾ ਕੇ ਦੱਸ ਦਿਓ ਇਹਨੂੰ, ਵੇਖ ਲਾ ਮੈਂ ਵੀਰ, ਆਹ ਪੋਜੀਸ਼ਨ ਰੱਖਣੀ ਆ, ਠੀਕ ਹੈ, ਆਹ ਪੋਜੀਸ਼ਨ ਰੱਖਣੀ ਆ, ਠੀਕ ਹੈ, ਗੋਡਿਆਂ ਦੇ ਨਾਲ ਨਾਲ ਖਹਿ ਕੇ ਆ, ਦੇਖਦਾ ਹੀ ਵੇਟ, ਬਸ ਲੱਕ ਵੇਖ ਲਾ ਕਿੱਦਾਂ ਇਹਦਾ ਸਾਗਰ ਵੀਰ ਦਾ, ਇਹ ਦੰਦ ਕੱਢੀ ਜਾਂਦਾ ਤੂੰ, ਮੈਂ ਤੇਰੇ ਦੱਸਾਂ ਤੇਰੇ ਘਰੇ ਛੱਡ ਕੇ ਕਹਿੰਦਾ ਮੈਂ, ਨਾ ਤੈਨੂੰ ਮੈਂ ਕੁਛ ਖਾਣ ਦੇ ਨਹੀਂ, ਫਿਰ ਵੇਖਿਆ ਤਾਂ ਆਹ ਲਵਾਈ ਸਾਗਰ, ਇੱਕ ਬਾਕੀ ਮਿਲਵਾ ਦੇਣੀ, ਇੱਕ ਸੈੱਟ ਲਵਾ ਦੇ, ਲੱਕ ਸਿੱਧਾ ਕਰ, ਲੱਕ, ਹਾਂ ਹਾਂ ਲੱਕ, ਠੀਕ ਹੈ, ਲੱਕ ਠੀਕ ਹੈ, ਓਕੇ ਤਾਂ ਜਾਂਦੇ, ਹੋ ਗਈ ਆ ਬਸ, ਧਿਆਨ ਸਾਂਭੀ ਲੋ ਵੀ, ਐਕਸਰਸਾਈਜ਼ ਸਰਪੰਚ ਨੂੰ ਹੋਰ ਲਵਾਉਣੀ ਸੀ ਪਰ
ਉਹ ਐਕਸਰਸਾਈਜ਼ਾਂ ਦੇ ਲੱਕ 'ਤੇ ਪੀੜ ਹੁੰਦੀ ਆ, ਦੇਖੋ ਪੋਜੀਸ਼ਨ ਨਹੀਂ ਸਹੀ ਬਣਦੀ। ਹੋਰ ਥੋੜ੍ਹੇ ਟਾਈਮ ਬਾਅਦ ਬਣਾਵਾਂਗੇ, ਉਹ ਲਵਾਵਾਂਗੇ ਇਹਨੂੰ ਐਕਸਰਸਾਈਜ਼, ਉਹ ਥੋੜ੍ਹੇ ਟਾਈਮ ਬਾਅਦ ਲਵਾਵਾਂਗੇ ਉਹ ਐਕਸਰਸਾਈਜ਼। ਫਿਲਹਾਲ ਇਹਦੀ ਐਕਸਰਸਾਈਜ਼ ਥੋੜ੍ਹੀ ਚੇਂਜ ਕਰਤੀ ਆਪਾਂ, ਓਕੇ। ਚਲੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜਿੱਥੇ ਆਪਣੇ ਮਸਲ ਨੂੰ ਪੇਨ ਹੋਣੀ ਸ਼ੁਰੂ ਹੋ ਜਾਵੇ ਜਾਂ ਪਤਾ ਕਿ ਜ਼ਿਆਦਾ ਪੇਨ ਹੋਣ ਡੀ ਆ, ਉਹਨੂੰ ਐਕਸਰਸਾਈਜ਼ ਨੂੰ ਛੱਡ ਦਿਉ, ਚੇਂਜ ਕਰ ਦਿਉ। ਕੋਈ ਨਹੀਂ, ਸਰੀਰ ਲੇਟ ਬਣ ਜੂਗਾ, ਪਰ ਇਹ ਹੈ ਕਿ ਇੰਜਰੀ ਇੱਕ ਵਾਰ ਆ ਗਈ ਦੁਬਾਰਾ ਔਖਾ ਹੁੰਦਾ, ਫਿਰ ਕਈ ਵਾਰ ਮਸਲ ਰਿਕਵਰ ਨਹੀਂ ਹੁੰਦਾ ਛੇਤੀ। ਹਾਂ ਠੀਕ ਹੈ ਬੋ, ਓਕੇ। ਬਸ ਤੇਰਾ ਮਸਲਾ ਧਿਆਨ ਹੋਣਾ ਚਾਹੀਦਾ ਆ, ਐਕਸਰਸਾਈਜ਼ਾਂ ਤਾਂ ਬਹੁਤ ਐਡਵਾਂਸ ਲਵਾਉਣੀਆਂ ਹੁਣ, ਪਰ ਇਹਦੀ ਸਟਾਰਟਿੰਗ ਆ, ਜਿੰਨੀਆਂ ਬੇਸਿਕ ਐਕਸਰਸਾਈਜ਼ ਲਾਊਗਾ ਉਨੀ ਛੇਤੀ ਤਾਂ ਸਰੀਰ ਕਰੂਗਾ, ਓਕੇ ਆ। ਜਿਹੜੀਆਂ ਨਿੱਕਰਾਂ ਤੈਨੂੰ ਲਿਆ ਕੇ ਦਿੱਤੀਆਂ ਉਹਨਾਂ ਪਾਈ, ਠੀਕ ਆ। ਅਤੇ ਇੱਕ ਸਾਰਿਆਂ ਨੂੰ ਮੇਨ ਚੀਜ਼ ਆ, ਲਾਪਰਵਾਹੀ ਆਪਾਂ ਜਿਹੜੀ ਕਰਦੇ ਹਾਂ ਕਿ ਜਿਹੜੀ ਹੁਣ ਨਹੀਂ ਚੀਜ਼ਾਂ ਦਾ, ਜਿਹਨਾਂ ਨੂੰ ਪਤਾ, ਫਰੈਂਚ ਹੀ ਜ਼ਰੂਰ ਪਾਇਆ ਕਰੋ, ਅੰਡਰਵੀਅਰ ਦੇ ਨਾਲ ਕਦੀ ਪੱਟ ਨਹੀਂ ਲਾਉਣੇ। ਇਹ ਚੀਜ਼ ਮੈਂ ਕਿਸੇ ਤੋਂ ਸਿੱਖੀ ਕਿ ਫਰੈਂਚ ਹੀ ਜ਼ਰੂਰ ਪਾਉਣੀ ਹੈ ਨੀਚੇ। ਕੀ ਯਾਰ ਕੀ ਕਰਦੇ, ਕਈ ਗਲਤੀ ਕਰਦੇ ਆ ਕਿ ਚੱਲ ਕੋਈ ਨਹੀਂ ਅੰਡਰਵੀਅਰ ਨਾਲ ਲਾ ਲੈਂਦੇ ਜਾਂ ਪਾ ਲੈਂਦੇ ਆ, ਕੀ ਹੁੰਦਾ ਕਿ ਬਾਅਦ ਵਿੱਚ ਆਪਣੇ ਜਿਹੜੇ ਨਾੜਾਂ ਜਾਂ ਵੇਨਸ ਖਿੱਚੀਆਂ ਜਾਣ, ਫਿਰ ਬੰਦਾ ਔਖਾ ਹੁੰਦਾ, ਤੰਗ ਹੁੰਦਾ ਬੰਦਾ। ਇਹ ਨਿੱਕੀ ਚੀਜ਼ਾਂ ਯਾਰ ਕੋਈ ਨਹੀਂ ਦੱਸਦਾ ਹੁੰਦਾ, ਠੀਕ ਹੈ। ਜਦ ਜੇ ਦੱਸਣਾ ਕਿਸੇ ਦੇ ਧਿਆਨ 'ਚ ਨਹੀਂ ਹੁੰਦੇ, ਕਈ ਵਾਰ ਅਗਲੇ ਬੰਦੇ ਦਿੰਦਾ ਕਿ ਚੱਲ ਕੋਈ ਨਹੀਂ ਦੱਸ ਦਾਂਗੇ, ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਮੈਨੂੰ ਵੀ ਇੱਦਾਂ ਹੁਣ ਐਕਸਰਸਾਈਜ਼ ਲਵਾਉਣ ਦਾ ਚੇਤੇ ਆਈ ਜਾਣ ਡਿਆ, ਜੇ ਮੈਨੂੰ ਕੋਈ ਪੁੱਛੇ ਕਿ ਯਾਰ ਨਹੀਂ ਬੰਦੇ ਦੇ ਧਿਆਨ 'ਚ ਹੁੰਦੀਆਂ। ਹਾਂਜੀ, ਓਕੇ ਆ, ਨਿਕਲ ਰਿਹਾ ਪੂਰਾ ਮੁੜਕਾ ਫਿਰ, ਬਸ ਠੀਕ। ਹੱਥ ਉੱਤਲੇ ਪਾਸੇ ਪਾਓ ਨਾ, ਹਾਂ। ਨਿੱਕੀਆਂ ਚੀਜ਼ਾਂ ਹੁੰਦੀਆਂ, ਜੇ ਥੱਲੇ ਪਾਓਗੇ ਫਿਰ ਬਾਹਾਂ ਘੱਟ ਖੁੱਲ੍ਹਣਗੀਆਂ, ਉੱਤੇ ਪਾਓਗੇ ਤਾਂ ਬਾਹਾਂ ਪੂਰੀਆਂ ਅੱਗੇ ਤੱਕ ਖੁੱਲ੍ਹਣਗੀਆਂ। ਇਹ ਨਿੱਕੀਆਂ ਚੀਜ਼ਾਂ ਹੁੰਦੀਆਂ, ਹਾਂ ਬਹੁਤ ਆ। ਹਜੇ ਗੁਰੀ ਵੀਰ ਦੀ ਸਟਾਰਟਿੰਗ ਆ, 10 to 15 minutes ਸਾਈਕਲਿੰਗ ਆ, 10 to 15 minutes ਰਨਿੰਗ ਆ, ਅਤੇ ਫਿਰ 10 to 15 minutes ਆਕੜਨ ਜਾ ਜਾ। ਇਹਦਾ ਨਾਂ ਨਹੀਂ ਮੈਨੂੰ ਲੈਣਾ ਆਉਂਦਾ, ਸਿੱਧੀ ਗੱਲ, ਮੈਨੂੰ ਐਕਸਰਸਾਈਜ਼ ਦੇ ਨਾਂ ਬਹੁਤ ਘੱਟ ਪਤਾ, ਪਰ ਮੈਂ ਲਾ ਜ਼ਰੂਰ ਲੈਂਦਾ ਵਾਂ, ਪਤਾ ਨਹੀਂ ਕੀ ਨਾਲ ਲੈਂਦੇ, ਬਾਅਦ ਮੈਨੂੰ ਲਵਾਦਾ ਹੀ ਤਗੜਾ ਆ ਜਾ ਬਸ। ਟ੍ਰੈਡਮਿਲ, ਚੱਲ ਕੋਈ ਨਹੀਂ, ਪੇਟ ਦੀਆਂ ਆਪਾਂ ਲੱਗੀਆਂ ਲੱਗੀਆਂ ਐਕਸਰਸਾਈਜ਼ ਲਾਉਣੀਆਂ, ਅਪਰ ਲੋਅਰ ਦੇ ਸਾਈਡਾਂ ਸਿਰਫ 3 sets ਲਾਉਣੇ ਗਿਣਤੀ ਦੇ। ਚੱਲ ਸਰਪੰਚਾ, ਚੱਲ ਚੱਲ ਪੁੱਤ, ਸ਼ਾਬਾ, ਲਾਸਟ ਐਕਸਰਸਾਈਜ਼ ਤੇਰੀ ਪਿੰਨੀਆਂ ਦੀ, ਚੱਲ ਓਕੇ ਆ। ਹਾਂ ਚੱਲ, ਪੈਰ ਅੱਡੀ ਥੱਲੇ ਲੱਗੇ, ਬਾਅਦ ਚੋਂ ਅੱਡੀ ਥੱਲੇ ਲੱਗੇ, ਬਸ ਚੁੱਕ ਲਾ, ਹਾਂ ਲਾਸਟ ਐਕਸਰਸਾਈਜ਼ ਹੈ ਸ਼ਾਬਾ ਪੁੱਤ। ਬਸ ਸੀਰੀਅਸ ਹੋ ਕੇ 3 ਚੀਜ਼ਾਂ ਧਿਆਨ 'ਚ ਰੱਖਣੀਆਂ ਕਿ ਸਾਰਿਆਂ ਨੂੰ ਜਿਹੜਾ ਜ਼ਰੂਰੀ ਚੀਜ਼ ਹੈ ਡਿਸਿਪਲਿਨ ਰੱਖਣਾ, ਠੀਕ ਆ। ਡਾਇਟ ਅਤੇ ਐਕਸਰਸਾਈਜ਼ ਬਾਅਦ 'ਚੋਂ ਆ, ਡਿਸਿਪਲਿਨ ਜ਼ਰੂਰੀ ਆ, ਛੇਤੀ ਸਰੀਰ ਬਣੂੰਗਾ ਜਿੰਨਾ ਤੂੰ ਧਿਆਨ ਦੇਗਾ, ਡਿਸਿਪਲਿਨ ਰੱਖੇਗਾ, ਸੀਰੀਅਸ ਹੋ ਕੇ ਐਕਸਰਸਾਈਜ਼ ਲਏਗਾ, ਸੀਰੀਅਸ ਹੋ ਕੇ ਡਾਇਟ ਖਾਏਗਾ, ਆਪੇ ਸਰੀਰ ਵਧੂਗਾ, ਓਕੇ। ਚੱਲ ਹਾਂਜੀ, ਗੁਰੀ ਭਾਅ ਪੂਰਾ ਸੀਰੀਅਸ, ਹਾਂ ਕੀ ਹੋਇਆ ਮਾਮਾ, ਇੰਨੀ ਹੈਵੀ ਐਕਸਰਸਾਈਜ਼ ਨਹੀਂ ਲਵਾਈ ਤੈਨੂੰ, ਅੱਜ ਤੈਨੂੰ ਪੇਟ ਲਵਾਉਣਾ ਵਾ। ਵੈਸੇ ਆਉਂਦੇ ਹੁੰਦੇ ਆ ਕਿ ਪੱਟਾਂ ਦੇ ਨਾਲ ਪੇਟ ਨਹੀਂ ਲਾਈਦਾ, ਪਰ ਆਪਾਂ ਇੱਕ ਸੈਟ ਸਾਈਡਾਂ ਦਾ, ਇੱਕ ਅੱਪਰ ਦਾ, ਇੱਕ ਲੋਅਰ ਦਾ ਲਾ ਕੇ ਜਾਣਾ, ਠੀਕ ਹੈ ਮਾਂ ਵੀਰ, ਠੀਕ ਹੈ। ਆਵੇ ਗੁਰੀ ਸਤਾਰ ਤੋਂ ਲਾਉਣ ਡਿਆ ਸਾਈਡਾਂ, ਲਓ ਵੀ ਸਰਪੰਚ ਦੇ ਪੱਟਾਂ ਦੀ ਐਕਸਰਸਾਈਜ਼ ਹੋ ਗਈ ਪੂਰੀ, ਗੁਰੀ ਵੀਰ ਦੀ ਰਨਿੰਗ ਵੀ ਪੂਰੀ ਹੋ ਗਈ ਆ, ਅਤੇ ਮੈਂ ਕਿਹਾ ਥੋੜ੍ਹਾ ਜਿਹਾ ਪੇਟ ਲਾ ਲਿਆ ਜਾਵੇ, ਵਧੀਆ ਹੁੰਦਾ ਆਉਣਾ ਚਾਹੀਦਾ, ਕਿਉਂ ਉਸਤਾਦ ਜੀ, ਹਾਂ ਦੱਸ ਦੇ, 3 sets ਲਾ ਲਓ ਉੱਪਰ ਲੋਅਰ ਦੇ ਸਾਈਡਾਂ 'ਤੇ, ਮਾਂ ਵੀਰ 3 sets ਲਵਾਉਣੇ, ਬਾਕੀ ਆਪਾਂ ਸ਼ਾਮਾਂ ਲਾਵਾਂਗੇ ਪੱਟਾਂ 'ਚ, ਪੱਟ ਆਪਾਂ ਸ਼ਾਮੀ ਲਾਵਾਂਗੇ। ਅਤੇ ਤੁਸੀਂ ਆਹ ਵਾਲਾ ਵਲੋਗ ਦੇਖਿਓ ਕਿਵੇਂ ਦਾ ਲੱਗਾ ਤੁਹਾਨੂੰ, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਮੀਆਂ ਪੇਸ਼ੀਆਂ ਜੋ ਵੀ ਆ, ਅਤੇ ਅਗਲਾ ਵਲੋਗ ਕਿਹੜੀ ਚੀਜ਼ ਦਾ ਬਣਾਇਆ ਜਾਵੇ। ਬਾਕੀ ਮਾਂ ਵੀਰ ਦੀ ਪੂਰੇ ਵੀਕ ਦੇ ਵਿੱਚ ਨੂੰ ਕੀ ਐਕਸਰਸਾਈਜ਼ ਲਵਾਵਾਂਗੇ ਆਪਾਂ, ਸੋਮਵਾਰ ਪੱਟ ਆ, ਮੰਗਲਵਾਰ ਦੀ ਕਿਹੜੀ ਐਕਸਰਸਾਈਜ਼ ਆ, ਉਹ ਸਾਰਾ ਸ਼ਡਿਊਲ ਤੁਹਾਨੂੰ ਦੱਸਾਂਗੇ ਜਿਹੜਾ ਮੈਂ ਤਿਆਰ ਕੀਤਾ ਇਹਦੇ ਵਾਸਤੇ। ਲਵ ਜੀ ਬਸ ਸਾਰਿਆਂ ਨੂੰ, ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਅਤੇ ਵਾਹਿਗੁਰੂ ਮੇਰੇ ਕਰੇ ਸਾਰਿਆਂ ਦੇ, ਮਿਹਨਤ ਕਰੋ ਆਪੇ ਸਰੀਰ ਬਣ ਜਾਂਦਾ ਆ, ਡਾਇਟ ਖਾਓ ਵਧੀਆ, ਡਿਸਿਪਲਿਨ 'ਚ ਰਹੋ, ਆਪੇ ਸਰੀਰ ਬਣ ਜਾਂਦਾ। ਬਾਕੀ ਵਾਹਿਗੁਰੂ ਮੇਰੇ ਕਰੇ ਸਾਰਿਆਂ ਦੇ, ਜਿਹੜੇ ਵੀਰ ਭਰਾ ਮੇਰੇ ਮਿਹਨਤ ਕਰਦੇ ਆ, ਬੋਡੀ ਬਿਲਡਿੰਗ ਦੀ ਗੇਮ ਕਰਦੇ ਆ, ਸਾਰਿਆਂ ਦੇ ਮੇਰਾ ਮਾਲਕ ਮੇਰਾ ਪਰੇ ਹੱਥ ਰੱਖੇ, ਕਿਉਂਕਿ ਕਹਿਣਾ ਸੌਖਾ, ਸਰੀਰ ਬਹੁਤ ਔਖਾ ਬਣਦਾ ਆ, ਅਤੇ ਜਿਹੜੇ ਵੀਰ ਬੋਡੀ ਬਿਲਡਿੰਗ ਕਰਦੇ ਆ ਉਹਨਾਂ ਨੂੰ ਪੁੱਛ ਕੇ ਵੇਖੋ ਕਿੰਨਾ ਔਖਾ ਸਰੀਰ ਬਣਦਾ। ਅਸੀਂ ਤਾਂ ਸਿਰਫ ਇੱਕ ਫਿੱਟ ਰੱਖਣ ਵਾਸਤੇ ਆਪਣੀ ਬੋਡੀ ਬਣਾਉਣ ਡੇ, ਮੈਂ ਵੀ ਇੱਕ ਫਿੱਟ ਰੱਖਣ ਵਾਸਤੇ ਆਪਣੀ ਬੋਡੀ ਬਣਾਉਣ ਡਿਆ, ਕਿ ਮੇਰੇ ਨਾਲ ਦੁੱਗਣਾ ਖਰਚਾ ਹੋਊਗਾ ਬੋਡੀ ਬਿਲਡਰ ਵੀਰਾਂ ਦਾ, ਕਿਉਂਕਿ ਬਹੁਤ ਜ਼ਿਆਦਾ ਖਰਚਾ ਆਉਂਦਾ ਡਾਇਟ 'ਤੇ, ਅਤੇ ਆਪਣੇ ਆਪ ਨੂੰ ਮੇਨਟੇਨ ਰੱਖਣਾ 24 hours ਉਹਨਾਂ ਵਾਸਤੇ ਬਹੁਤ ਔਖਾ ਵਾ। ਸਾਡਾ ਕੀ ਢਿੱਡ ਵੱਜੂਗਾ, ਫਿਰ ਸੈੱਟ ਕਰ ਲਾਂਗੇ, ਹੌਲੀ ਹੌਲੀ ਕਰ ਲਾਂਗੇ, ਪਰ ਉਹਨਾਂ ਵਿਚਾਰਿਆਂ ਨੇ ਕੰਪੀਟੀਸ਼ਨ ਖੇਡਣੇ ਹੁੰਦੇ, ਉਹਨਾਂ ਵਾਸਤੇ ਬਹੁਤ ਔਖਾ ਵਾ। ਰਿਸਪੈਕਟ ਕਰਿਆ ਕਰੋ ਹਰ ਇੱਕ ਬੋਡੀ ਬਿਲਡਰ ਦੀ, ਭਾਵੇਂ ਕੋਈ ਆਪਣੇ ਤੋਂ ਵੱਡਾ ਭਾਵੇਂ ਕੋਈ ਛੋਟਾ ਆ,
मैं सारे की रिस्पैक्ट करता हरेक जिहड़ा वीर जिम लाउंदा वा जिहड़ा जिम नहीं लाउंदा आपां उहनां दी वी रिस्पैक्ट करीदी आ सारे अपने भरा ही आ लव यू आ सारिआं नूं तुसीं इस व्लॉग नूं करो इंजॉय ते कमियां पेशियां जो भी होणगियां वो कमेंट दे विच दस्सिआ करो कमेंट मैं सारे रीड करदा हुंदा जदों वेला बैठा होवां ते जरूर दस्सिआ करो कि तुहानूं चीज़ वधिया लगी या नहीं वधिया लगी वो कमेंट कर दिया करो कमेंट पढ़ के फिर सानूं भी कुछ ना कुछ विचों सीखण नूं मिल जांदा लव यू आ सारे भरावां नूं दिलों रिस्पैक्ट है।